ब्रज बंदना सिमराय अंगद दुख निकंदन गुरु अमरदास हृदय नित श्री गुरु रामदास गुण गाओ गुरु अर्जन विघ्नन के नाश हर गोविंद शुभ मत पर श्री हर राय श्री हर कृष्ण मनाय बहोरी गुरु तेग बहादुर परम कृपाला श्री गुरु गोविंद तरों तारा तार पौन पौन शीसा जी पौन शीसा बंदों बार बार जगदीसा एक अंकारा सतगुरु ते प्रसाद सच होए वाहे गुरु जी की फतेह है विघ्न विनाशन वाहे गुरु जी की फतेह है विघ्न विनाशन सोए अर्थ समेत सुनै मन लाई सबको मन मह मोद मो पाई तन तन साहब श्री गुरु ग्रंथ साहब महाराज जी पावन पवित्र हजूरी में सजी हुई गुरु रूप गुरु खालसा साहब संघ जी आओ प्यार सत्कार नाल फतेह उच्चारण करिए वाहे गुरु जी का खालसा वाहे गुरु जी की फतेह तन तन सतगुरु गुरु हरगोबिंद साहब जी महाराज तन तन भाई गुरदास जी जिन्हां दे मन दे अंदर बीज मात्र थोड़ा हंकार बाकी है सो इस करके सतगुरु महाराज ने परख ली है। सतगुरु महाराज ने पैसियां दीआं ठीकरियां बना दित्तियां हन। भाई साहब जी उत्थों मन दे अंदर भै पीत हो के छड़ के उस थां नूं काशी जा पहुंचे। गुरसिखा ने उत्थे पछाण कर ली, बड़ी सेवा कीती। राजा भी गुरु घर दा श्रद्धालु है, फिर सारयां नूं चरण पहल दी दात बख्शिश कीती। हुण राजा हर रोज भाई साहब नूं कोल बुला के गुरबाणी सुनदा है, विचारां सुनदा है, अपनियां वारां भी सुणाउंदे ने अते बहुत सारे कबित सवैये जो भाई साहब ने उच्चारण कीती वह भी सुणाउंदे ने। राजे नूं बहुत शरदा होवाई, भाई साहब नूं अपने महलां विच सोहना स्थान दिता, रहण लई बहुत श्रद्धालु बन गए बहुत सारे लोग। सो इस तरह बड़ी मानता वधी है। आओ अगे जिस प्रकार सतगुरु महाराज बख्शिश करनगे प्रसंग श्रवण करते हाँ, प्यार सत्कार नाल रसना नूं करो पवित्र, गज के आखो सतनाम श्री वाहे गुरु साहेब जीओ, सतनाम श्री वाहे गुरु साहेब जीओ। अर्थ समेत सुनै मन लाई। हुण राजा जो राजा है वो अर्थां दे समेत
ਆਪਣਾ ਮਨ ਲਾ ਕੇ ਗੁਰਬਾਣੀ ਨੂੰ ਸਰਵਣ ਕਰਦਾ ਹੈ। ਸਭ ਕੋ ਮਨ ਮਹਿ ਮੋਦ ਉਪਾਈ, ਸਾਰਿਆਂ ਦੇ ਮਨ ਦੇ ਅੰਦਰ ਜਦੋਂ ਅਰਥ ਸੁਣਦੇ ਨੇ ਗੁਰਬਾਣੀ ਦੇ ਪ੍ਰੇਮੀ, ਗੁਰਬਾਣੀ ਦਾ ਗਿਆਨ ਮਿਲਦਾ ਹੈ, ਆਤਮਕ ਖੁਰਾਕ ਮਿਲਦੀ ਹੈ, ਤਾਂ ਸਾਰੀ ਸੰਗਤ ਰਾਜੇ ਸਮੇਤ ਬਹੁਤ ਪ੍ਰਸੰਨ ਹੁੰਦੀ ਹੈ। ਅਦਕ ਚਤੁਰ ਮ੍ਰਿਤ ਮਾਕਨ ਕਹੈ, ਸੋ ਇਸ ਪ੍ਰਕਾਰ ਦੇ ਨਾਲ ਬਹੁਤ ਚਾਤਰਤਾ ਦੇ ਨਾਲ ਮਿੱਠੇ ਮਿੱਠੇ ਜਿਹੜੇ ਵਾਕ ਨੇ ਉਹ ਭਾਈ ਗੁਰਦਾਸ ਜੀ ਬੋਲ ਕੇ ਪ੍ਰਮਾਣਾਂ ਸਮੇਤ ਸਾਖੀਆਂ ਸਮੇਤ ਸੁਣਾਉਂਦੇ ਹਨ। ਸੁਣ ਸਗਰੇ ਗੁਰਪ੍ਰੀਤੀ ਲਹੈ, ਹੁਣ ਜਦੋਂ ਗੁਰਸਿੱਖ ਅਰਥ ਸੁਣਦੇ ਨੇ, ਗੋਝ ਭਾਵ ਸੁਣਦੇ ਨੇ ਗੁਰਬਾਣੀ ਦੇ, ਜਦੋਂ ਇੰਨਾ ਗਿਆਨ ਮਿਲਦਾ ਹੈ ਵਿੱਚੋਂ ਜਿਹੜਾ ਕਦੇ ਸੁਣਿਆ ਹੀ ਨਹੀਂ, ਉਹਦੇ ਨਾਲ ਫਿਰ ਕੀ ਹੁੰਦਾ ਹੈ, ਗੁਰੂ ਬਾਣੀ ਨਾਲ ਪ੍ਰੀਤੀ, ਗੁਰੂ ਨਾਲ ਪ੍ਰੀਤੀ, ਪਰਮੇਸ਼ਰ ਨਾਲ ਪ੍ਰੀਤੀ, ਰਹਿਤ ਮਰਿਆਦਾ ਨਾਲ ਪ੍ਰੀਤੀ, ਸੰਗਤ ਦੀ ਸੇਵਾ ਵਿੱਚ ਪ੍ਰੀਤੀ, ਨਾਮ ਨਾਲ ਪ੍ਰੀਤੀ, ਇੰਨਾ ਕੁਝ ਸਿਰਫ ਗੁਰਬਾਣੀ ਦੇ ਸਿਰਫ ਅਰਥ ਸੁਣਨ ਨਾਲ ਹੀ ਮਨ ਦੇ ਅੰਦਰ ਪ੍ਰੇਮ ਪੈਦਾ ਹੋ ਜਾਂਦਾ ਹੈ। ਨਿਰਪਕ ਨਿਕਟ ਕਥਾ ਨਿਤ ਕਰੈ, ਰਾਜੇ ਦੇ ਕੋਲ ਹਰ ਰੋਜ਼ ਭਾਈ ਗੁਰਦਾਸ ਜੀ ਕਥਾ ਕਰਦੇ ਹਨ। ਸਭ ਸੰਗਤ ਸੁਣਵੇ ਹਿਤ ਜੁਰੈ, ਸਾਰੀ ਸੰਗਤ ਹੌਲੀ ਹੌਲੀ ਜਿਉਂ ਜਿਉਂ ਪਤਾ ਲੱਗਦਾ ਭਾਈ ਕਥਾ ਹੋ ਰਹੀ ਹੈ, ਸਾਰੇ ਮਾਈ ਭਾਈ ਕਾਂਸ਼ੀ ਨਗਰ ਦੇ ਗੁਰਸਿੱਖ, ਹੋਰ ਵੀ ਜਿੰਨੇ ਵਿਦਵਾਨ ਲੋਕ ਨੇ, ਭਾਈ ਸਾਹਿਬ ਬਾਰੇ ਪਹਿਲਾਂ ਹੀ ਬੜਾ ਸਾਰਿਆਂ ਨੂੰ ਪਤਾ ਕਿ ਬਹੁਤ ਉੱਚ ਕੋਟੀ ਦੇ ਵਿਦਵਾਨ ਹਨ, ਇਸ ਕਰਕੇ ਬਹੁਤ ਇਕੱਠ ਹੁੰਦਾ ਹੈ। ਬਾਹ ਕੀਰਤ ਵਿਸਤੀਰਤ ਕੀਨ, ਬਹੁਤ ਸਾਰੀ ਜਿਹੜੀ ਭਾਈ ਸਾਹਿਬ ਦੀ ਕੀਰਤੀ ਹੈ, ਮਹਿਮਾ ਹੈ, ਬੜੀ ਦੂਰ ਦੁਰਾਡੇ ਦੇ ਇਲਾਕਿਆਂ ਤੱਕ ਫੈਲ ਗਈ ਹੈ। ਬਿਰਹਿ ਸੰਗ ਗਨ ਲਖਿਓ ਪਰਵੀਨ, ਸੋ ਇਸ ਪ੍ਰਕਾਰ ਸਿਆਣਾ ਜਾਣ ਕੇ ਭਾਈ ਸਾਹਿਬ ਦੇ ਹੁਣ ਨਾਲ ਰਹਿੰਦੇ ਨੇ ਬਹੁਤ ਸਾਰੇ ਲੋਕ, ਉਹਨਾਂ ਤੋਂ ਬਹੁਤ ਸਾਰੇ ਬਚਨ ਬਲਾਸ ਪੁੱਛ ਰਹੇ ਹਨ। ਭੂਪਤ ਕੋ ਗੁਰ ਜਬ ਆ ਗਯੋ, ਜਦੋਂ ਹੁਣ ਰਾਜੇ ਦੇ ਉਸਤਾਦ ਬਣ ਗਏ, ਗੁਰੂ ਦਾ ਸਿੱਖ ਗੁਰੂ ਰੂਪ ਹੋ ਜਾਂਦਾ, ਕਈ ਵਾਰ ਉਪਦੇਸ਼ ਕਰਦਿਆਂ ਕਰਦਿਆਂ ਸਤਿਗੁਰੂ ਮਹਾਰਾਜ ਦਾ ਉਪਦੇਸ਼ ਸੁਣਾਉਣ ਕਰਕੇ ਉਹ ਮਾਨਨੀਕ ਹੋ ਜਾਂਦਾ, ਮਾਨਨੀਆ ਹੋ ਜਾਂਦਾ, ਤਾਂ ਉਸ ਵਕਤ ਰਾਜੇ ਨੇ ਜਾਣਿਆ ਕਿ ਮੇਰੇ ਉਸਤਾਦ, ਮੇਰੇ ਵਿਚੋਲੇ ਤੋਂ ਮੇਰੇ ਹਰ ਪ੍ਰਕਾਰ ਦੇ ਵਿਦਿਆ ਗੁਰੂ, ਮੈਨੂੰ ਸੰਥਿਆ ਕਰਾਉਣ ਵਾਲੇ, ਕਥਾ ਸਿਖਾਉਣ ਵਾਲੇ, ਇਸ ਤਰ੍ਹਾਂ ਕਰਕੇ ਉਹਦੇ ਮਨ ਦੇ ਅੰਦਰ ਇਹ ਭਾਵਨਾ ਹੋ ਆਈ ਕਿ ਧੰਨ ਹੈ ਇਹ ਗੁਰਸਿੱਖ ਜਿਹਨੇ ਗੁਰੂ ਦੇ ਚਰਨਾਂ ਨਾਲ ਸਾਡਾ ਪ੍ਰੇਮ ਜੋੜਿਆ ਹੈ। ਸਕਲ ਨਗਰ ਸਨਮਾਨਿਤ ਭਇਓ, ਹੁਣ ਸਾਰਾ ਹੀ ਨਗਰ ਹੀ ਬਹੁਤ ਮਾਣ ਸਨਮਾਨ ਕਰਨ ਲੱਗਿਆ। ਇੱਕ ਦਿਨ ਦੂਜਾ ਪੰਡਤ ਸੰਨਿਆਸੀ, ਇੱਕ ਦਿਨ ਦੀ ਗੱਲ ਹੈ ਕਿ ਬ੍ਰਾਹਮਣ ਪੰਡਿਤ ਸੰਨਿਆਸੀ ਸਾਰੇ ਹੀ, ਹਾਂਜੀ, ਸਭ ਮਿਲ ਕਰ ਆਏ ਇਸ ਪਾਸੀ, ਸਾਰੇ ਜਾਣੇ ਮਿਲ ਕੇ ਭਾਈ ਗੁਰਦਾਸ ਜੀ ਵਾਲੇ ਪਾਸੇ ਆਏ ਮਿਲਣ ਵਾਸਤੇ। ਨਿਰਪਕ ਗੁਰੂ ਲਖਿਓ ਲਲ ਚਾਏ, ਰਾਜੇ ਦਾ ਗੁਰੂ ਬਣ ਗਏ ਹਨ ਭਾਈ ਗੁਰਦਾਸ, ਭਾਵ ਵਿਦਿਆ ਗੁਰੂ ਰੂਪ ਵਿੱਚ ਦੇਖਣਾ, ਸਤਿਗੁਰੂ ਰੂਪ ਵਿੱਚ ਨਹੀਂ, ਮਹਾਰਾਜ ਸੱਚੇ ਪਾਤਸ਼ਾਹ। ਇਹ ਕਈ ਇਲਾਕਿਆਂ ਦੀ ਬੋਲੀ ਹੈ, ਜਿਵੇਂ ਬੰਗਾਲ ਦੇ ਵਿੱਚ ਜਿਹੜਾ ਮਾਸਟਰ ਹੈ ਉਹਨੂੰ ਗੁਰੂ ਦੇਵ ਕਹਿੰਦੇ ਨੇ, ਇਸ ਕਰਕੇ ਲੋਕ ਜ਼ਿਆਦਾ ਆਮ ਤੌਰ 'ਤੇ ਗੁਰੂ ਕਹਿੰਦੇ ਨੇ ਉਸਤਾਦ ਨੂੰ, ਵਿਦਿਆ ਗੁਰੂ ਨੂੰ, ਸਿਖਾਉਣ ਵਾਲੇ ਨੂੰ ਗੱਤਕਾ ਮਾਸਟਰ ਕਹਿੰਦੇ, ਜਿਵੇਂ ਗੱਤਕਾ ਸਿਖਾਉਣ ਵਾਲਾ ਮਾਸਟਰ ਹੈ, ਮਾਸਟਰ ਦਾ ਭਾਵ ਹੀ ਗੁਰੂ ਹੈ, ਇਸ ਕਰਕੇ ਬਹੁਤ ਮਾਣ ਆਦਰ ਸਤਿਕਾਰ ਦੇਣ ਲੱਗੇ। ਹੁਣ ਇਹਨਾਂ ਦੇ ਮਨ ਵਿੱਚ ਆਈ ਕਿ ਰਾਜੇ ਨੂੰ ਆਪਾਂ ਨਹੀਂ ਅੱਜ ਤੱਕ ਕੀਲ ਸਕੇ, ਇਹ ਜਿਹੜਾ ਗੁਰੂ ਕੇ ਸਿੱਖ ਭਾਈ ਗੁਰਦਾਸ ਜੀ ਆਏ ਨੇ, ਇਹਨਾਂ ਨੇ ਇੰਨਾ ਕੀ ਸੁਣਾਇਆ, ਸੁਣਿਆ ਬੜੇ ਵਿਦਵਾਨ ਨੇ,
ਚਲੋ ਆਪਾਂ ਚੱਲ ਕੇ ਕਈ ਚਰਚਾ ਕਰੀਏ ਉਹਨਾਂ ਨਾਲ। ਨਿਜਮਤ ਲਿਆਵਨ ਹੇਤ ਅਲਾਏ, ਉਹ ਇਹ ਸੋਚਦੇ ਨੇ ਵੀ ਇਹੋ ਜਿਹਾ ਵਿਦਵਾਨ ਬੰਦਾ ਮਿਲ ਨਹੀਂ ਸਕਦਾ, ਤਾਂ ਤੇ ਆਪਾਂ ਨੂੰ ਚਾਹੀਦਾ ਕਿ ਆਪਾਂ ਇਹਨਾਂ ਨੂੰ ਆਪਣੇ ਮਤ ਵਿੱਚ ਲੈ ਆਈਏ, ਆਪਣੇ ਧਰਮ ਵਿੱਚ ਲਿਆ ਕੇ ਇਹਨਾਂ ਤੋਂ ਆਪਣੇ ਧਰਮ ਦਾ ਪ੍ਰਚਾਰ ਕਰਾਈਏ। ਇਹ ਸ਼ਿਵਪੁਰ ਜਿਸ ਮੈਂ ਤੁਮ ਵਸਾ, ਸੋ ਆ ਜਾ ਕੇ ਕਹਿਣ ਲੱਗੇ ਭਾਈ ਗੁਰਦਾਸ ਜੀ ਨੂੰ ਕਿ ਤੁਹਾਨੂੰ ਪਤਾ ਭਾਈ ਸਾਹਿਬ, ਇਹ ਜਿਹੜੀ ਨਗਰੀ ਜਿਸ ਤੁਸੀਂ ਬੈਠੇ ਹੋ, ਇਹਦਾ ਨਾਮ ਅਸਲ ਵਿੱਚ ਸ਼ਿਵਪੁਰੀ ਹੈ, ਇਹ ਸ਼ਿਵਾਂ ਦੀ ਪੂਰੀ ਨਗਰੀ ਕਹਿਲਾਉਂਦੀ ਹੈ। ਰੁਦਰ ਕੋ ਦਸਾ, ਇਸ ਕਰਕੇ ਤੁਸੀਂ ਇੰਨੇ ਸਿਆਣੇ ਹੋ, ਵਿਦਵਾਨ ਹੋ, ਤੁਸੀਂ ਫਿਰ ਸ਼ਿਵਜੀ ਦੇ ਦਾਸ ਬਣ ਜਾਓ। ਬੈਠੇ ਕਰੋ ਸਦਾ ਸ਼ਿਵ ਧਿਆਨ, ਹਮੇਸ਼ਾ ਬੈਠ ਕੇ ਸ਼ਿਵ ਜੀ ਦਾ ਧਿਆਨ ਲਾਇਆ ਕਰੋ। ਕਿਆ ਗੁਰ ਤੇ ਅਵਲੇ ਹੋ ਸੁਜਾਨ, ਇਹ ਸਿਆਣੇ ਤੂੰ ਇੰਨਾ ਸਿਆਣਾ ਹੈ, ਗੁਰੂ ਤੋਂ ਕੀ ਲੈਣਾ ਤੂੰ, ਸ਼ਿਵ ਜੀ ਦਾ ਧਿਆਨ ਕਰਿਆ ਕਰ, ਸਾਡੇ ਆਖੇ ਲੱਗ ਜਾ ਤੇ ਸ਼ਿਵ ਭਗਤ ਬਣ ਜਾਓ। ਸਭ ਗੁਰਦਾਸ ਕਹੇ ਗੁਰ ਸੁਨ ਅਲੀਜੈ, ਭਾਈ ਗੁਰਦਾਸ ਜੀ ਉਹਨਾਂ ਨੂੰ ਕਹਿਣ ਲੱਗੇ ਭਾਈ ਗੁਣੀ ਜਨੋ, ਸੁਣੋ ਧਿਆਨ ਦੇ ਨਾਲ ਮੇਰਾ ਬਚਨ। ਜੋ ਪਤ ਵਰਤਾ ਧਰਮ ਦਿਖਰੀਜੈ, ਜਿਹੜੀ ਇਸਤਰੀ ਪਤੀ ਵਰਤਾ ਧਰਮ ਦੇ ਵਿੱਚ ਕਾਇਮ ਹੁੰਦੀ ਹੈ, ਪਰ ਪਤ ਰਮੈ ਨਿੰਦ ਜਗ ਗਾਵੈ, ਜੋ ਪਰਾਏ ਬੰਦਿਆਂ ਕੋਲ ਜਾਵੇ ਤਾਂ ਉਹਦੀ ਸਾਰੀ ਜੱਗ ਜਿਹੜਾ ਸਾਰੇ ਲੋਕ ਸਾਰੀ ਦੁਨੀਆ ਉਸ ਦੀ ਨਿੰਦਾ ਕਰਦੀ ਹੈ। ਅੱਗੇ ਨਰਕ ਸਜਾਇਨ ਪਾਵੈ, ਸੋ ਇਸ ਕਰਕੇ ਅੱਗੇ ਨਰਕਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਭਾਰੀ ਸਜ਼ਾ ਮਿਲਦੀ ਹੈ। ਹਿਮ ਗੁਰ ਤਿਆਗ ਜਪੈ ਜੇ ਔਰ, ਇਸੇ ਤਰ੍ਹਾਂ ਭਾਈ ਜਿਹੜਾ ਗੁਰੂ ਦਾ ਸਿੱਖ ਹੈ, ਜੇ ਗੁਰੂ ਨੂੰ ਛੱਡ ਕੇ ਹੋਰ ਕਿਸੇ ਦਾ ਜਾਪ ਕਰਨ ਲੱਗ ਜਾਏ, ਪਲਤ ਪਲਤ ਮੈਂ ਲਹਿ ਨਾ ਠੌਰ, ਉਸ ਬੰਦੇ ਨੂੰ ਫਿਰ ਲੋਕ ਪ੍ਰਲੋਕ ਵਿੱਚ ਕਿਤੇ ਢੋਈ ਨੀ, ਕਿਤੇ ਥਾਂ ਨੀ, ਕਿਉਂਕਿ ਉਹ ਬੰਦੇ ਨੂੰ ਥਾਂ ਥਾਂ ਧੱਕੇ ਪੈਂਦੇ ਨੇ ਜਿਹੜਾ ਬੰਦਾ ਆਪਣਾ ਗੁਰੂ ਛੱਡ ਕੇ ਹੋਰ ਕਿਸੇ ਕੋਲ ਜਾਵੇ। ਜੇ ਗੁਰ ਦਇਆ ਤਾਂ ਸਭ ਕੀ ਦਇਆ, ਇੱਕ ਗੱਲ ਜਾਣ ਲਓ, ਜੇ ਗੁਰੂ ਦੀ ਦਇਆ ਗੁਰਸਿੱਖ ਦੇ ਉੱਤੇ ਹੈ ਤਾਂ ਸਾਰਿਆਂ ਦੀ ਦਇਆ ਹੈ। ਜੇ ਗੁਰ ਰਿਸੈ ਤਾਂ ਸਭ ਰਿਸ ਕੀਆ, ਜੇ ਕਿਤੇ ਗੁਰੂ ਸਾਹਿਬ ਨਾਰਾਜ਼ ਹੋ ਗਏ ਨਾ ਫਿਰ ਜਾਣੋ ਸਾਰਾ ਬ੍ਰਹਿਮੰਡ ਹੀ ਨਾਰਾਜ਼ ਹੋ ਜਾਣਾ ਹੈ। ਇਸ ਕਰਕੇ ਸਭ ਤੋਂ ਵੱਡੀ ਕੀ ਚੀਜ਼ ਹੈ, ਗੁਰੂ ਦੀ ਕਿਰਪਾ। ਇਸ ਪਰ ਇੱਕ ਸਵਈਆ ਗਾਇਓ, ਇਹਦੇ ਉੱਤੇ ਭਾਈ ਸਾਹਿਬ ਜੀ ਨੇ ਇੱਕ ਸਵਈਆ ਉਚਾਰਨ ਕੀਤਾ, ਸਭ ਵਿਪਰਨ ਕੋ ਤਵੈ ਸੁਣਾਇਓ, ਸਾਰੇ ਬ੍ਰਾਹਮਣਾਂ ਨੂੰ ਉਸ ਵਕਤ ਸੁਣਾਉਣਾ ਕੀਤਾ। ਸਵਈਆ ਮਾਤ ਬਯੋਗ ਭਰੈ ਬਛਰਾ, ਅਨ ਗਾਇ ਧਰੈ ਬਾਂ ਥਨ ਲਾਤ ਲਗਾਵੈ। ਭਾਈ ਸਾਹਿਬ ਜੀ ਕਹਿੰਦੇ ਪ੍ਰਮਾਣ ਦਿੰਦੇ ਹਾਂ ਤੁਹਾਨੂੰ ਵੀ ਤੁਸੀਂ ਕਹਿੰਦੇ ਹੋ ਗੁਰੂ ਨੂੰ ਛੱਡ ਕੇ ਤੇ ਸ਼ਿਵ ਜੀ ਦਾ ਭਗਤ ਬਣ ਜਾ, ਇਉਂ ਦੱਸੋ ਜਦੋਂ ਬਛੜਾ ਜਿਸ ਗਾਂ ਨੇ ਜਨਮਿਆ ਉਸਨੂੰ ਉਹਦੇ ਥੱਲੇ ਰੋਜ਼ ਦੁੱਧ ਚੁੰਘਦਾ ਆ ਕੇ, ਜਾਂ ਕਿਸੇ ਨੇ ਉਹਦਾ ਰੱਸਾ ਖੋਲਿਆ ਚੁੰਘਣ ਦਾ ਸਮਾਂ ਆਇਆ, ਉਹ ਕਿਸੇ ਹੋਰ ਗਾਂ ਦੇ ਥੱਲੇ ਜਾ ਵੜਿਆ, ਉਹ ਗਾਂ ਫਿਰ ਉਹਨੂੰ ਲੱਤ ਮਾਰਦੀ ਹੈ ਉਸ ਵਕਤ। ਇਸ ਪ੍ਰਕਾਰ ਪ੍ਰਮਾਣ ਵਜੋਂ ਕਹਿੰਦੇ ਹਾਂ ਤੁਹਾਨੂੰ ਸਮਝਾਉਣ ਲਈ, ਅੱਜ ਤੋਂ ਇੰਨੇ ਸੌ ਸਾਲ ਪਹਿਲਾਂ ਇਹੋ ਜਿਹੇ ਪ੍ਰਮਾਣ ਚੱਲਦੇ ਸੀ, ਇਸ ਕਰਕੇ ਉਦੋਂ ਦਾ ਪ੍ਰਮਾਣ ਹੈ। ਭਾਈ ਸਾਹਿਬ ਕਹਿੰਦੇ ਜੇ ਗੁਰੂ ਨੂੰ ਛੱਡ ਕੇ ਹੋਰ ਕਿਤੇ ਬੰਦਾ ਜਾਂਦਾ ਨਾ ਤਾਂ ਉਹਨੂੰ ਧੱਕੇ ਹੀ ਪੈਂਦੇ ਹਨ। ਹੰਸ ਜੋ ਤਿਆਗ ਕੈ ਮਾਨ ਸਰੋਵਰ, ਖੋਜਤ ਪੋਖਰ ਚੋਗ ਨਾ ਪਾਵੈ। ਜੇ ਹੁਣ ਹੰਸ ਜਿਹੜਾ ਹੈ ਇਹ ਛੱਡ ਕੇ ਮਾਨ ਸਰੋਵਰ ਨੂੰ ਛੱਪੜ ਦੇ ਉੱਤੇ ਜਾਵੇ, ਉੱਥੇ ਕੀ ਮਿਲਣਾ ਹੈ, ਕੀਚੜ ਡੁੱਬੈ, ਚਿੱਕੜ ਚ ਜਾ ਕੇ ਡੁੱਬ ਜਾਣਾ ਉਹ। ਇਸ ਕਰਕੇ ਸਰਵਰ ਮੈਂ ਹੰਸ ਪ੍ਰਾਣ ਪਤ ਪਾਵੈ, ਸਰਵਰ ਦੇ ਵਿੱਚ ਤਾਂ ਪ੍ਰਾਣਾਂ ਦੇ ਪਤੀ ਨੂੰ ਪ੍ਰਾਪਤ ਕਰੇਗਾ, ਅਤੇ ਜੇ ਜਾ ਕਰਕੇ ਛੋਟਿਆਂ ਛੋਟਿਆਂ ਛੱਪੜਾਂ ਦੇ ਉੱਤੇ ਚੁੰਝਾ ਮਾਰੇਗਾ, ਚੋਗਾ ਨਹੀਂ ਮਿਲਣਾ, ਉੱਥੋਂ ਚਿੱਕੜ ਮਿਲਣਾ। ਇਸੇ ਪ੍ਰਕਾਰ ਜੇ ਏਡੇ ਵੱਡੇ ਸਤਿਗੁਰੂ ਨਾਨਕ ਦੇਵ ਜੀ ਨੂੰ ਛੱਡ ਕੇ
ਗੁਰੂ ਨਾਨਕ ਦੇ ਦਰ ਨੂੰ ਛੱਡ ਕੇ ਕਿਤੇ ਹੋਰ ਜਾਵੇਗਾ, ਉੱਥੇ ਇਹਨੂੰ ਸਵਾਏ ਵਿਸ਼ੇ ਵਿਕਾਰਾਂ ਦੇ, ਸਵਾਏ ਧੱਕਿਆਂ ਦੇ, ਮਾੜੀਆਂ ਮੋਟੀਆਂ ਰਿੱਧੀਆਂ ਸਿੱਧੀਆਂ ਤੋਂ ਬਿਨਾਂ ਕੀ ਮਿਲਣਾ ਹੈ। ਚੱਕਰਪਤੀ ਨਿਜ ਭੂਪਤ ਤਿਆਗ ਕੈ ਔਰ ਪੈ ਜਾਏ ਕੈ ਦਾਸ ਲਜਾਵੇ। ਜੇ ਕਿਸੇ ਬੰਦੇ ਨੂੰ ਚੱਕਰਵਰਤੀ ਪਾਤਸ਼ਾਹ ਕੋਲ ਨੇੜਲੀ ਡਿਊਟੀ ਮਿਲੀ ਹੈ, ਨੇੜਲਾ ਬਣਿਆ, ਬਹੁਤ ਕੁਛ ਮਿਲ ਜਾਂਦਾ ਰਾਜੇ ਕੋਲ, ਪਰ ਇੱਕ ਦਿਨ ਅਚਾਨਕ ਉਹ ਕਿਸੇ ਮੰਗਤੇ ਕੋਲ ਜਾ ਕੇ ਮੰਗਣ ਲੱਗ ਜੇ, ਸਾਰੀ ਦੁਨੀਆਂ ਲਾਹਨਤਾਂ ਪਾਉਂਦੀ ਹੈ, ਲੋਕ ਕਹਿਣਗੇ ਤੈਨੂੰ ਸ਼ਰਮ ਨਹੀਂ ਆਉਂਦੀ, ਐਡੇ ਵੱਡੇ ਰਾਜੇ ਨੂੰ ਛੱਡ ਕੇ ਕਿਸੇ ਗਰੀਬ ਕੋਲ ਜਾ ਕੇ ਮੰਗਦਾ ਹੈ। ਐਸੇ ਗੁਰੂ ਸਿੱਖ ਸੇਵਕ ਰਹਿ ਜਗੇ ਔਰ ਸੋ ਦੇਵ ਨਾ ਪਾਪ ਬਚਾਵੇ। ਇਸੇ ਪ੍ਰਕਾਰ ਗੁਰੂ ਕਾ ਸਿੱਖ ਸਿਰਫ ਗੁਰੂ ਦੀ ਹੀ ਸੇਵਾ ਕਰਦਾ ਹੈ, ਹੋਰ ਕੋਈ ਦੇਵੀ ਦੇਵਤਾ ਗੁਰੂ ਕੇ ਸਿੱਖ ਨੂੰ ਪਾਪ ਕੀਤੇ ਪਾਪ ਜਿਹੜੇ ਨੇ ਉਹਨਾਂ ਨੂੰ ਉਤਾਰ ਨਹੀਂ ਸਕਦਾ, ਉਹਨਾਂ ਪਾਪਾਂ ਤੋਂ ਬਚਾ ਨਹੀਂ ਸਕਦਾ। ਦੋਹਰਾ ਇੱਥੇ ਆਦਿਕ ਉੱਤਰ ਦੀਏ ਦੀਜਨ ਮਾਨ ਕਰ ਭੰਗ। ਇਸ ਪ੍ਰਕਾਰ ਦੇ ਭਾਈ ਗੁਰਦਾਸ ਜੀ ਨੇ ਉੱਤਰ ਦੇ ਕੇ ਉਹਨਾਂ ਬ੍ਰਾਹਮਣਾਂ ਦੇ ਮਾਣ ਜਿਹੜਾ ਸੀ, ਹੰਕਾਰ ਸੀ, ਉਹਨੂੰ ਤੋੜ ਦਿੱਤਾ। ਇੱਕ ਸਤਿਗੁਰੂ ਕੋ ਆਸਰਾ ਨਿਸ਼ਚੈ ਕੀ ਨਿਆ ਭੰਗ। ਇੱਕ ਸਤਿਗੁਰੂ ਮਹਾਰਾਜ ਦਾ ਆਸਰਾ ਤੱਕਿਆ ਹੈ ਤੇ ਅਭੰਗ ਨਿਸ਼ਚੈ ਜਣਾਇਆ ਹੈ ਕਿ ਮੈਂ ਹੋਰ ਕਿਸੇ ਨੂੰ ਨਹੀਂ ਮੰਨਦਾ। ਇਸ ਤਰ੍ਹਾਂ ਪਹਿਲੀ ਤਸੱਲੀ ਉਹਨਾਂ ਸਾਰਿਆਂ ਦੀ ਕਰਾ ਦਿੱਤੀ ਹੈ। ਚੌਪਾਈ ਜੁਗਲ ਜੋਰ ਕਰ ਦਿਜੈ ਬਖਾਨੀ। ਹੁਣ ਦੋਵੇਂ ਹੱਥ ਜੋੜ ਕੇ ਸਾਰਿਆਂ ਨੇ, ਬ੍ਰਾਹਮਣਾਂ ਨੇ, ਪੰਡਤਾਂ ਨੇ, ਸੰਨਿਆਸੀਆਂ ਨੇ ਇਸ ਤਰ੍ਹਾਂ ਬਚਨ ਕਿਹਾ। ਸੰਸੈ ਏਕ ਹਰੋ ਗੁਣ ਖਾਨੀ। ਹੁਣ ਕਹਿਣ ਲੱਗੇ ਹੇ ਗੁਣਾਂ ਦੀ ਖਾਣ, ਚਰਚਾ ਕਰ ਕਰਕੇ ਤਾਂ ਅਸੀਂ ਹਾਰ ਗਏ ਤੁਹਾਡੇ ਨਾਲ, ਤੁਹਾਨੂੰ ਨਹੀਂ ਕੋਈ ਜਿੱਤ ਸਕਦਾ, ਤੁਸੀਂ ਬ੍ਰਹਮ ਬੇਤਾ ਹੋ, ਹੁਣ ਸਾਡੇ ਤੇ ਇੱਕ ਕਿਰਪਾ ਕਰੋ, ਇਹ ਜਿਹੜੇ ਸਾਨੂੰ ਸੰਸਾ ਹੈ ਨਾ, ਇਹ ਸਾਡਾ ਸੰਸਾ ਇੱਕ ਦੂਰ ਕਰ ਦਿਓ। ਸ੍ਰੀ ਗੁਰਦਾਸ ਬਿਮਲ ਮਤ ਮਾਨੀ। ਮੰਨਣੀਏ ਹੋ ਆਪ ਭਾਈ ਗੁਰਦਾਸ ਜੀ, ਤੁਹਾਡੀ ਮਤ ਵਾਕੇ ਮੰਨਣ ਵਾਲੀ ਬੁੱਧੀ ਹੈ, ਇੰਨੀ ਤੀਖਣ ਬੁੱਧੀ, ਇੰਨੀ ਸਿਆਣਪ ਤੁਹਾਡੇ ਅੰਦਰ ਹੈ। ਤੱਤਵ ਗਿਆਨ ਮੈਂ ਮੋਦ ਮਾਨੀ। ਸੋ ਤੱਤਵ ਗਿਆਨ ਦੇ ਵਿੱਚ ਤੁਸੀਂ ਗਿਆਨ ਦੇਣ ਵਾਲੇ ਹੋ, ਤੁਹਾਡਾ ਗਿਆਨ ਜਿਹੜਾ ਨਾ ਐਡਾ ਡੂੰਘਾ ਹੈ ਤਤ ਗਿਆਨ, ਕਿ ਬੰਦੇ ਨੂੰ ਤਾਰਨ ਵਾਲਾ ਗਿਆਨ ਹੈ ਤੁਹਾਡਾ। ਦੋਹਰਾ ਗੋਬਿੰਦਾਦਿਕ ਰਾਮ ਇਤ ਵਰਨੇ ਸਿਮਰਤ ਪੁਰਾਨ। ਹੁਣ ਸਿਮਰਤੀਆਂ ਜਿਹੜੀਆਂ ਨੇ 27 ਪੁਰਾਣ ਨੇ ਅਤੇ ਵੇਦ ਨੇ, ਹੋਰ ਸਾਰੇ ਜਿੰਨਾ ਵੀ ਕੁਛ ਹੈ, ਇਹਨਾਂ ਦੇ ਵਿੱਚ ਗੋਬਿੰਦ ਰਾਮ ਇਤਿਹਾਦਿਕ ਅੱਖਰ ਉਚਾਰਨ ਕੀਤੇ ਹੋਏ ਹਨ। ਭਿੰਨ ਨਾਮ ਤ੍ਰਿਪਤਾਤਨ ਕਿਮ ਭਾਖੋ ਭਗਵਾਨ। ਹੁਣ ਤੁਸੀਂ ਇਉਂ ਦੱਸੋ, ਕੁਝ ਉਹ ਤ੍ਰਿਪਤਾਤਨ ਭਾਵ ਮਾਤਾ ਤ੍ਰਿਪਤਾ ਜੀ ਦੇ ਸਾਹਿਬਜ਼ਾਦੇ, ਉਹਨਾਂ ਦੇ ਸਪੁੱਤਰ ਗੁਰੂ ਨਾਨਕ ਦੇਵ ਮਹਾਰਾਜ ਨੇ, ਉਹ ਛੱਡ ਕੇ ਸਾਰੇ ਗੋਬਿੰਦ ਰਾਮ ਹੋਰ ਸਾਰੇ ਨਾਂ ਜਿਹੜੀ ਦੁਨੀਆਂ ਜਪਦੀ ਹੈ ਉਹ ਛੱਡ ਕੇ, ਤਾਂ ਉਹਨਾਂ ਨੇ ਕੁਝ ਹੋਰ ਹੀ ਨਾਮ ਜਿਹੜਾ ਹੈ ਜਿਹਨੂੰ ਵਾਹਿਗੁਰੂ ਕਹਿੰਦੇ ਨੇ ਉਹ ਕਿਉਂ ਜਪਣ ਲੱਗ ਪਏ? ਉਹ ਜਾਂ ਚੰਗਾ ਭਲਾ ਗੋਬਿੰਦ ਗੋਬਿੰਦ ਰਾਮ ਰਾਮ ਹੋਰ ਇੰਨੇ ਨਾਂ ਨੇ, ਹਰੇ ਹਰੇ ਕ੍ਰਿਸ਼ਨ ਕ੍ਰਿਸ਼ਨ ਹਰੇ ਹਰੇ ਸਭ ਕੁਝ ਹੈਗਾ, ਇਹ ਜਪਣ ਦੀ ਕੀ ਲੋੜ ਪੈ ਗਈ? ਜਾ ਪਾਈ ਵਾਹਿਗੁਰੂ ਗਾਹ ਯਾਰਥ ਬਖਾਨੋ। ਹਾਂ ਕਹਿਣ ਲੱਗੇ ਫਿਰ ਜਾਂ ਸਾਨੂੰ ਇਹਦਾ ਮਤਲਬ ਦੱਸੋ, ਜਿਹੜਾ ਵਾਹਿਗੁਰੂ ਹੈ ਇਹਦਾ ਗੋਝ ਭਾਵ ਦੱਸੋ, ਇਹ ਵਾਹਿਗੁਰੂ ਹੀ ਕਿਉਂ ਦਿੱਤਾ ਆਹ ਕਲਯੁਗ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ? ਨਿਗ ਮਾਗਮ ਕੀ ਸਾਖ ਪਰਮਾਨੋ। ਹਾਂ ਗੱਲੀ ਬਾਤੀ ਤਾਂ ਨਹੀਂ ਅਸੀਂ ਮੰਨਣ ਲੱਗੇ ਤੁਹਾਨੂੰ, ਜੇ ਤੁਸੀਂ ਆਖੋ ਨਹੀਂ ਵਾਹਿਗੁਰੂ ਆਇਆ ਵਾਹਿਗੁਰੂ ਉਸ ਤਰ੍ਹਾਂ ਨਾ, ਅਸੀਂ ਵਿਦਵਾਨ ਹੈ, ਪੰਡਿਤ ਹੈ, ਸਿਆਣੇ ਹੈ, ਪੜ੍ਹੇ ਲਿਖੇ ਹੈ, ਸਾਨੂੰ ਤਾਂ ਵੇਦਾਂ ਸ਼ਾਸਤਰਾਂ ਦੇ ਪ੍ਰਮਾਣ ਯੁਕਤ ਦੱਸੋ, ਉਹਨਾਂ ਵਿੱਚੋਂ ਪ੍ਰਮਾਣ ਕੱਢ ਕੇ ਲਿਆਓ ਤਾਂ ਅਸੀਂ ਮੰਨਾਂਗੇ ਕਿ ਹਾਂ ਸਾਡੀ ਤਸੱਲੀ ਹੋ ਗਈ ਹੈ। ਇਦਾਂ ਕਾਲ ਸਤ ਬਾ ਪੁੱਛੇ ਔਰ ਇਹ ਜਾਂ ਇਉਂ ਜਾਣੀਏ ਵੀ ਇਹ ਸੀ ਪਹਿਲਾਂ ਸਤਯੁਗ ਦੇ ਵਿੱਚ ਵਾਹਿਗੁਰੂ ਮੰਤਰ ਸੀ, ਕਿ ਜਾਂ ਹੁਣ ਇਹਦੀ ਇਸ ਵਕਤ ਲੋੜ ਪਈ ਹੈ ਕਲਯੁਗ ਦੇ ਵਿੱਚ
ਵੀ ਓਮ ਨੂੰ ਛੱਡ ਕੇ ਇਹ ਜਿਹੜਾ ਵਾਹਿਗੁਰੂ ਜਪਣ ਲੱਗ ਪਿਆ ਤੁਸੀਂ, ਵੀ ਇਹਦੀ ਕਲਯੁਗ ਵਿੱਚ ਕੀ ਲੋੜ ਪੈ ਗਈ? ਵਿਵਿਧ ਭਾਂਤ ਵਰਨੇ ਮੁਨੇ ਔਰ ਹੋਰਨਾਂ ਮੁਨੀਆਂ ਜਨਾਂ ਨੇ, ਹੋਰ ਸਾਰਿਆਂ ਨੇ ਵੱਖੋ ਵੱਖਰੇ ਤਰੀਕੇ ਦੇ ਨਾਲ ਜੋ ਕਥਨ ਕੀਤਾ ਹੈ। ਦੂਤੇ ਵੇਦ ਵਾਹੇ ਤੁਮ ਗ੍ਰੰਥ। ਸੋ ਇਸ ਕਰਕੇ ਦੂਸਰੀ ਗੱਲ ਇਹ ਹੈ, ਜਿਹੜਾ ਵੇਦਾਂ ਆਦਿਕ ਨੇ ਉਚਾਰਨ ਕੀਤਾ ਸਾਰਾ ਕੁਛ, ਤੁਸੀਂ ਹੁਣ ਨਵਾਂ ਗ੍ਰੰਥ ਰਚਿਆ ਸੁਣਿਆ, ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਤੁਸੀਂ ਇਹ ਸਾਰਾ ਕੁਝ ਉਚਾਰਨ ਕੀਤਾ, ਜੋ ਵੀ ਵੇਦ ਹੈਗੇ ਹੀ ਸੀ, ਜਾਂ ਵੇਦਾਂ ਤੋਂ ਫਿਰ ਬਾਹਰ ਤੁਸੀਂ ਆਪਣੀ ਨਵੀਂ ਬਾਣੀ ਉਚਾਰਨ ਕੀਤੀ ਹੈ। ਦਾਸ ਪੂਜ ਭਾਖਤ ਇਵ ਪੰਥ। ਤੁਸੀਂ ਉਹਨੂੰ ਪੰਥ ਕਹਿੰਦੇ ਹੋ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਉਹਦੇ ਤੇ ਚੱਲਣ ਵਾਲਾ, ਤੁਸੀਂ ਕਹਿੰਦੇ ਹੋ ਸਾਡਾ ਨਵਾਂ ਪੰਥ ਹੈ, ਅਸੀਂ ਪੰਥ ਚਲਾਇਆ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਇਹਦਾ ਮਤਲਬ ਇਹ ਹੋ ਗਿਆ ਵੀ ਜਿਹੜਾ ਤਾਂ ਤੁਹਾਡੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਉਹਨੂੰ ਤਾਂ ਤੁਸੀਂ ਕਹਿੰਦੇ ਹੋ ਇਹ ਪੰਥ ਹੈ ਸਾਰਾ, ਤੇ ਜਿਹੜਾ ਵੇਦਾਂ ਨੂੰ ਮੰਨਦਾ ਇਹਦਾ ਮਤਲਬ ਤਾਂ ਇਹੀ ਹੋਇਆ ਨਾ ਵੀ ਉਹ ਕਪੰਥ ਹੈ, ਇਹਦਾ ਮਤਲਬ ਤਾਂ ਫਿਰ ਇਹੀ ਹੋ ਗਿਆ। ਇਹ ਸਾਨੂੰ ਸਮਝਾਓ ਕੀ ਗੱਲ ਹੈ। ਉਸਤ ਬਚਨ ਜਿਮ ਤੁਮ ਅਵ ਭਾਖੋ। ਹੁਣ ਤਾਂ ਜਿਹੜੇ ਤੁਸੀਂ ਬਚਨ ਕਹੋਗੇ ਨਾ ਉਹਨਾਂ ਪੁਸ਼ਟ ਬਚਨਾਂ ਨੂੰ ਅਸੀਂ ਮੰਨਾਂਗੇ, ਵੀ ਠੀਕ ਆ ਉਹ ਪੂਜਣ ਵਾਲੇ ਬਚਨ ਮੰਨਾਂਗੇ, ਬਿਲਕੁਲ ਤੁਸੀਂ ਸਾਨੂੰ ਇਹਦਾ ਨਿਰਣਾ ਕਰ ਦਿਓ, ਸਾਡੀ ਤਸੱਲੀ ਕਰਾ ਦਿਓ। ਸੋ ਸਭ ਬਿਪਰ ਬਿਰੰਦ ਰੁਚ ਰਾਖੋ। ਹਾਂ, ਜੇ ਤੁਸੀਂ ਸਾਡੀ ਤਸੱਲੀ ਕਰਾ ਦਿਓ ਤਾਂ ਸਾਰੇ ਜਿਹੜੇ ਬ੍ਰਾਹਮਣ ਨੇ ਅਸੀਂ ਉਹ ਚ ਰੁਚੀ ਰੱਖਣ ਲੱਗ ਜਾਂਗੇ, ਬਾਣੀ ਵਿੱਚ ਵਾਹਿਗੁਰੂ ਮੰਤਰ ਵਿੱਚ, ਅਸੀਂ ਸਭ ਕੁਝ ਛੱਡ ਕੇ ਨਾ ਤੁਹਾਡੇ ਸੇਵਾਦਾਰ ਬਣ ਜਾਵਾਂਗੇ, ਚਰਨਾਮ੍ਰਿਤ ਲੈ ਲਵਾਂਗੇ, ਬਾਣੀ ਪੜ੍ਹਨ ਲੱਗ ਜਾਵਾਂਗੇ। ਤ੍ਰਿਤਿਆ ਸੁਧਾਸਰ ਤੀਰਥ ਰਾਜੂ। ਇੱਕ ਸਾਡਾ ਹੋਰ ਪ੍ਰਸ਼ਨ ਹੈ, ਦੋ ਤਾਂ ਹੋ ਗਏ, ਵਾਹਿਗੁਰੂ ਮੰਤਰ, ਇੱਕ ਗੁਰੂ ਗ੍ਰੰਥ ਸਾਹਿਬ ਕਿਉਂ ਰਚਿਆ, ਭਾਈ ਇੱਕ ਤੀਸਰਾ ਇਹ ਦੱਸੋ ਜਿਹੜਾ ਤੁਸੀਂ ਸੁਧਾਸਰ ਅੰਮ੍ਰਿਤਸਰ ਤੀਰਥ ਰਚਿਆ ਹੈ, ਤੀਸਰਾ ਪ੍ਰਸ਼ਨ ਹੈ ਇਹ ਕਿਉਂ ਰਚਿਆ ਹੈ? ਕਵਨ ਪੁਰਾਣ ਪਰਮਾਨ ਸਮਾਜੂ। ਇਹ ਕਿੱਥੇ ਲਿਖਿਆ ਹੋਇਆ, ਕਿਹੜੇ ਥਾਂ ਦੇ ਉੱਤੇ, ਕਿਹੜੇ ਪੁਰਾਣ ਵਿੱਚ ਇਹਦਾ ਪ੍ਰਮਾਣ ਹੈ ਕੋਈ? ਸਾਡੇ ਤਾਂ 68 ਤੀਰਥਾਂ ਦੇ ਪ੍ਰਮਾਣ ਨੇ, ਵੇਦਾਂ ਸ਼ਾਸਤਰਾਂ ਵਿੱਚ ਉਹਨਾਂ ਦੀ ਉਪਮਾ ਗਾਈ ਹੋਈ ਹੈ, ਔਰ ਕਈ ਥਾਵਾਂ ਦੇ ਉੱਤੇ ਦੇਵਤੇ ਫਲਾਣੇ ਨੇ ਬਣਾਇਆ ਫਲਾਣੇ ਨੇ। ਇਹ ਤੁਸੀਂ ਸ੍ਰੀ ਹਰਿਮੰਦਰ ਸਾਹਿਬ ਦੀ ਰਚਨਾ ਕੀਤੀ, ਜਿਹੜੀ ਮਹਾਰਾਜ ਨੇ ਇਹ ਸਰੋਵਰ ਬਣਾਇਆ ਹੈ, ਇਹਦੇ ਬਾਰੇ ਕੋਈ ਸਾਨੂੰ ਪ੍ਰਮਾਣ ਦੱਸੋ, ਤਾਂ ਜਦੋਂ ਪ੍ਰਮਾਣ ਦਓਗੇ ਤਾਂ ਅਸੀਂ ਮੰਨਾਂਗੇ। ਇਹ ਸੰਸਾ ਹਮਰੇ ਉਰਮਾਹੀ। ਇਹ ਸੰਸਾ ਸਾਡੇ ਮਨ ਦੇ ਵਿੱਚ ਹੈ, ਹੁਣ ਇਹ ਤੁਸੀਂ ਸਾਡੇ ਸੰਸੇ ਦੀ ਨਿਵਿਰਤੀ ਕਰ ਦਿਓ। ਤੁਮ ਸਮਾਨ ਸੰਸਾ ਹਰ ਨਾਹੀ। ਤੁਹਾਡੇ ਵਰਗਾ ਸੰਸੇ ਨੂੰ ਨਾਸ ਕਰਨ ਵਾਲਾ ਕੋਈ ਗਿਆਨੀ ਕੋਈ ਵਿਦਵਾਨ ਇਸ ਵਕਤ ਨਹੀਂ ਹੈ। ਆਸ ਸੁਣ ਬਚਨ ਕੀਨ ਮਹਾਂਗਿਆਤਾ। ਮਹਾਂਗਿਆਤਾ ਭਾਈ ਗੁਰਦਾਸ ਜੀ ਨੇ ਜਦੋਂ ਉਹਨਾਂ ਕੋਲ ਇਹ ਜੇ ਬਚਨ ਸੁਣੇ ਤਾਂ ਉਹਨਾਂ ਨੂੰ ਕਿਹਾ, ਸ੍ਰੀ ਗੁਰਦਾਸ ਅਵਨ ਬਖਿਆਤਾ। ਭਾਈ ਗੁਰਦਾਸ ਜੀ ਜੋ ਸਾਰੀ ਅਵਨ ਤੋਂ ਭਾਵ ਅਵਨੀ, ਅਵਨੀ ਮੈਨੇ ਧਰਤੀ, ਸਾਰੀ ਧਰਤੀ ਦੇ ਉੱਤੇ ਜੋ ਬਖਿਆਤ ਪ੍ਰਗਟ ਰੂਪ ਦੇ ਵਿੱਚ ਸਭ ਲੋਕਾਂ ਨੂੰ ਪਤਾ ਹੈ ਕਿ ਉਹਨਾਂ ਵਰਗਾ ਕੋਈ ਵਿਦਵਾਨ ਨਹੀਂ ਹੈ। ਵਾਹੇ ਅਰਥ ਬਿਸਮੈ ਪਦ ਗਾਵਾ। ਭਾਈ ਗੁਰਦਾਸ ਜੀ ਕਹਿਣ ਲੱਗੇ, ਸੁਣੋ ਪਹਿਲਾ ਪ੍ਰਸ਼ਨ ਤੁਹਾਡਾ, ਵਾਹਿਗੁਰੂ ਕਿਉਂ ਕਿਹਾ? ਵਾਹਿਦਾਰ ਜਿਹੜਾ ਅਰਥ ਹੈ ਨਾ ਉਹ ਹੈ ਬਿਸਮੈ ਪਦ ਗਾਵਾ, ਕਿਹਾ ਹੈ ਮਹਾਰਾਜ ਨੇ ਬਿਸਮਾਦ, ਬਿਸਮਾਦ ਹੈ ਇਹ ਭਾਵ, ਹੈਰਾਨੀਜਨਕ ਹੈ, ਆਨੰਦ ਦੇਣ ਵਾਲਾ ਹੈ। ਜਦੋਂ ਕੋਈ ਆਪਾਂ ਚੀਜ਼ ਦੇਖਦੇ ਹਾਂ ਹੈਰਾਨੀਜਨਕ ਤਾਂ ਆਪਾਂ ਕਹਿੰਦੇ ਵਾਹ ਵਾਹ ਕਿਆ ਬਾਤ ਹੈ, ਤਾਂ ਉਹ ਅਸਲ ਵਿੱਚ ਮਾਇਆ ਦੀਆਂ ਚੀਜ਼ਾਂ ਨੂੰ ਦੇਖ ਕੇ ਦੁਨੀਆ ਕਹੀ ਜਾਂਦੀ ਵਾਹ ਵਾਹ, ਪਰ ਜਦੋਂ ਕਿਤੇ ਪਰਮਾਤਮਾ ਦੇ ਦਰਸ਼ਨ ਕਰ ਲਏ ਨਾ, ਕਿਤੇ ਪਰਮਾਤਮਾ ਦੀ ਲੀਲਾ ਦੇਖ ਲਈ, ਫਿਰ ਤੁਸੀਂ ਆਖੋਗੇ ਵਾਹ ਵਾਹ ਇਹ ਤਾਂ ਮਾਇਆ ਤੋਂ ਵੀ ਉੱਪਰ ਹੈ। ਇਸ ਕਰਕੇ ਉਹ ਹੈਰਾਨੀਜਨਕ, ਉਹ ਬਿਸਮੈ, ਉਹ ਬਿਸਮਾਦ, ਬਿਸਮਨ ਬਿਸਮ ਭਏ ਬਿਸਮਾਦ, ਜਿਨ ਬੂਝਿਆ ਤੇ ਸਾਇਆ ਸਵਾਦ। ਸਵਾਦ ਤਾਂ ਹੁਣ ਉਸੇ ਨੂੰ ਆਉਣਾ ਜਿਹਨੇ ਵਾਹ ਵਾਹ ਦਾ ਭਾਵ ਜਾਣ ਲਿਆ,
ਵਾਹਿ ਦਾ ਭਾਵ ਹੈ। ਨੇਤ ਨੇਤ ਜਿਹੇ ਵੇਦ ਬਤਾਵਾ, ਹੁਣ ਵੇਦਾਂ ਦੇ ਪ੍ਰਮਾਣ ਦਿੰਦੇ ਆ। ਵੇਦ ਜੀ ਨੂੰ ਕਹਿੰਦੇ ਨੇ ਨੇਤ ਨੇਤ, ਇਹੀ ਗੱਲ ਹੈ। ਬੇਅੰਤ ਹੈ, ਬੇਅੰਤ ਹੈ, ਵੇਦ ਕਹਿੰਦੇ ਨੇ। ਨੇਤ ਨੇਤ ਕਥੰਤ ਵੇਦਾ, ਵੇਦਾਂ ਦੇ ਵਿੱਚ ਜਿਹੜਾ ਲਿਖਿਆ ਹੋਇਆ ਬੇਅੰਤ ਹੈ, ਬੇਅੰਤ ਹੈ, ਇਹ ਉਹੀ ਹੈ। ਵਾਹ ਵਾਹ ਵਾਹੇ ਵਾਹੇ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਵੀ ਕਹਿੰਦੇ ਨੇ ਵਾਹ ਵਾਹ ਬਾਣੀ ਨਿਰੰਕਾਰ ਹੈ, ਇਸ ਜੇਵੜ ਅਵਰ ਨਾ ਕੋਏ। ਜੇ ਅਣਜਾਨ ਦੀਪੈ ਭਵ ਨਾਨਾ, ਹੁਣ ਦੇਖੋ ਜਿਹੜਾ ਜਿਹਨੂੰ ਬਿਨਾਂ ਜਾਣਿਆ ਸੰਸਾਰ ਜਿਹੜਾ ਹੈ ਨਾਨਾ ਪੁਣਾ ਵਿੱਚ ਦਿਖਦਾ। ਵਾਹਿਗੁਰੂ ਨੂੰ ਬਿਨਾਂ ਜਾਣੇ ਤੋਂ ਦੁਨੀਆਂ ਸਾਨੂੰ ਵਖਰੇਵੇਂ ਚ ਦਿਖਦੀ ਹੈ। ਮੇਰਾ ਹੈ, ਤੇਰਾ ਹੈ, ਦੋਸਤ ਹੈ, ਦੁਸ਼ਮਣ ਹੈ, ਛੋਟਾ ਹੈ, ਵੱਡਾ ਹੈ, ਪਸ਼ੂ ਹੈ, ਪੰਛੀ ਹੈ, ਦਰਖਤ ਹੈ, ਇਹ ਦੂਜੀ ਕੌਮ ਦਾ ਹੈ, ਦੂਜੇ ਦੇਸ਼ ਦਾ ਹੈ, ਹੈ ਨਾ ਨਾਨਾ ਪੁਣਾ। ਵਾਹਿਗੁਰੂ ਨੂੰ ਜਾਣੇ ਤੋਂ ਬਿਨਾਂ ਬੰਦੇ ਦੇ ਅੰਦਰ ਨਾਨਾ ਪੁਣਾ ਖਤਮ ਨਹੀਂ ਹੁੰਦਾ। ਹੋਤ ਨਿਰਵਾਨ ਜਾਹੇ ਕੇ ਜਾਨਾ, ਹਾਂ ਜਿਸ ਵਾਹਿਗੁਰੂ ਦਾ ਜਾਣਿਆ ਬੰਦਾ ਜਿਹੜਾ ਹੈ ਉਹ ਇਸ ਪਦਵੀ ਨੂੰ ਚਲਿਆ ਜਾਂਦਾ ਕਿ ਉਹਦੇ ਅੰਦਰੋਂ ਨਾਨਾ ਪੁਣਾ ਮੁੱਕ ਜਾਂਦਾ ਹੈ। ਕਿਸ ਤਰ੍ਹਾਂ ਦਾ ਹੋ ਜਾਂਦਾ? ਉਹ ਬੰਦੇ ਨੂੰ ਨਿਰਭਉ ਅਤੇ ਨਿਰਵੈਰ ਦੀ ਪਦਵੀ ਮਿਲ ਜਾਂਦੀ ਹੈ। ਵਾਹਿਗੁਰੂ ਵਾਹਿਗੁਰੂ ਜਪਦਿਆਂ ਉਹ ਬੰਦਾ ਜਿਹੜਾ ਹੈ ਐਸਾ ਬਣ ਜਾਂਦਾ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਆਪਾ ਪਰ ਕਾ ਮਿਟ ਗਿਆ, ਜਦ ਦੇਖਾਂ ਤਦ ਤੂੰ। ਜਿਹੜਾ ਬੰਦਾ ਵਾਹਿਗੁਰੂ ਵਾਹਿਗੁਰੂ ਕਰਦਾ ਹੈ ਉਹ ਤੂੰ ਤੂੰ ਕਰਦਾ, ਵਾਹਿਗੁਰੂ ਵਾਹਿਗੁਰੂ ਕਰਦਾ, ਵਾਹਿਗੁਰੂ ਦਾ ਰੂਪ ਹੀ ਬਣ ਜਾਂਦਾ ਹੈ। ਅਖਰ ਅਕਹਿ ਅਗਾਧ ਅਪਾਰ, ਉਹ ਅਕਾਲ ਪੁਰਖ ਜੋ ਹੈ ਨਾ, ਅਖਰ ਨਾਸ ਤੋਂ ਰਹਿਤ, ਇੱਕ ਹੁੰਦਾ ਅੱਖਰ ਇੱਕ ਹੁੰਦਾ ਅਖਰ, ਖਰਨ ਤੋਂ ਰਹਿਤ। ਇਸ ਕਰਕੇ ਇਹ ਜਿਹੜੇ ਅਖਰ ਹੈ ਪਰਮਾਤਮਾ, ਅਕਹਿ ਕਹਿਣ ਤੋਂ ਰਹਿਤ, ਜਿਹਨੂੰ ਕਿਹਾ ਨਹੀਂ ਜਾ ਸਕਦਾ ਸਮਗਰ ਰੂਪ ਵਿੱਚ, ਅਗਾਧ ਜੋ ਬੜਾ ਡੂੰਘਾ ਹੈ, ਇਸ ਪ੍ਰਕਾਰ ਉਹ ਬੜਾ ਅਪਾਰ ਪਾਰਾਵਾਰ ਤੋਂ ਰਹਿਤ ਹੈ। ਸਹਿਸਾਨ ਜਹੇ ਲਹਿ ਨਾ ਪਾਰ, ਸਹਿਸਾਨਨ ਹਜ਼ਾਰ ਆਨਨ ਮੂੰਹ ਵਾਲਾ ਕੌਣ ਹੈ? ਸ਼ੇਸ਼ ਨਾਗ। ਹਜ਼ਾਰ ਮੂੰਹ ਵਾਲਾ ਸ਼ੇਸ਼ ਨਾਗ ਵੀ ਜਿਸ ਵਾਹਿਗੁਰੂ ਦਾ ਅੰਤ ਨਾ ਪਾ ਸਕਿਆ, 2000 ਜ਼ੁਬਾਨ ਹੈ, ਰੋਜ਼ ਨਵਾਂ ਨਾਮ ਕਥਨ ਕਰਦਾ ਹੈ, ਪਰ ਵਾਹਿਗੁਰੂ ਦਾ ਅੰਤ ਨਹੀਂ ਪਾ ਸਕਿਆ। ਅਸੁਰ ਸੁਰ ਆਤਰਣ ਵਿਦ ਮੁਨ ਬਿਰੰਦ, ਹੁਣ ਜਿਹੜੇ ਦੈਂਤ ਨੇ, ਦੇਵਤੇ ਨੇ, ਸੂਖਮ ਜੀਵ ਨੇ, ਵਿਦ ਕੌਣ? ਵਿਧਾਤਾ ਜੋ ਬ੍ਰਹਮਾ ਹੈ, ਸਮੂਹ ਜਿਹੜੇ ਮੁਨੀ ਜਨ ਹਨ। ਭਣਤ ਪਰਾਵਰ ਪਰਮਾਨੰਦ, ਉਹ ਭਣਤ ਤੋਂ ਭਾਵ ਉਚਾਰਨ ਕਰਦੇ ਨੇ ਉਸ ਵਾਹਿਗੁਰੂ ਨੂੰ ਕਿ ਉਹ ਪਰਮ ਆਨੰਦ ਸਰੂਪ ਹੈ। ਪਰਾਵਰ ਜੋ ਜਿੰਨਾ ਵੀ ਕੋਈ ਮਰਜ਼ੀ ਵੱਡਾ ਬਣ ਜਾਵੇ, ਵੱਡਿਆਂ ਤੋਂ ਵੱਡੇ ਕੌਣ ਨੇ? ਇਹ ਮਾਇਆ ਸਭ ਤੋਂ ਵੱਡੀ ਹੈ, ਉਸ ਤੋਂ ਛੋਟੇ ਬ੍ਰਹਮਾ ਵਿਸ਼ਨੂੰ ਮਹੇਸ਼ ਨੇ। ਇਹਨਾਂ ਵੱਡਿਆਂ ਤੋਂ ਵੀ ਜੋ ਵੱਡਾ ਹੈ, ਵੱਡੇ ਵੱਡੇ ਵੀ ਉਸ ਤੋਂ ਉਰੇ ਨੇ, ਉਹ ਸਾਰਿਆਂ ਤੋਂ ਪਰੇ ਹੈ, ਉਹਨੂੰ ਕਹਿੰਦੇ ਪਰਾਵਰ। ਉਹ ਪਰਮ ਪਰਾਵਰ ਨਾਥ ਅਕਾਲ ਪੁਰਖ ਵਾਹਿਗੁਰੂ ਹੈ। ਮਨ ਬੁੱਧ ਚਿੱਤ ਗਿਰਾ ਲਹਿ ਨਾਹੀ, ਨਾ ਤਾਂ ਉੱਥੇ ਤੱਕ ਮਨ ਪਹੁੰਚ ਸਕਦਾ, ਨਾ ਬੰਦੇ ਦੀ ਬੁੱਧੀ, ਨਾ ਚਿੱਤ, ਨਾ ਬੰਦੇ ਦੀ ਬਾਣੀ ਭਾਵ ਮੂੰਹ ਨਾਲ ਕਹਿ ਕੇ ਜ਼ੁਬਾਨ ਦੇ ਨਾਲ ਉਹ ਬੰਦਾ ਉਹਨੂੰ ਪ੍ਰਾਪਤ ਨਹੀਂ ਉਹ ਕਰ ਸਕਦਾ ਕਿ ਗੱਲਾਂ ਦੇ ਨਾਲ ਮਨ ਬੁੱਧ ਚਿੱਤ ਜਾਂ ਆਪਣੀ ਬੋਲੀ ਕਰਕੇ ਮੈਂ ਉਹਨੂੰ ਪਰਮਾਤਮਾ ਨੂੰ ਮਿਲ ਲਵਾਂਗਾ। ਇਸ ਤਰ੍ਹਾਂ ਉਸ ਵਾਹਿਗੁਰੂ ਤੱਕ ਨਹੀਂ ਕੋਈ ਪਹੁੰਚ ਸਕਿਆ। ਅਨੁਭਵ ਲੱਖ ਬੋਧਕ ਵਸ ਮਾਹੀ, ਸੋ ਉਹ ਜੋ ਅਕਾਲ ਪੁਰਖ ਵਾਹਿਗੁਰੂ ਹੈ ਉਹਦਾ ਕੋਈ ਅੰਤ ਨਹੀਂ ਪਾ ਸਕਿਆ। ਗਿਆਨ ਕਰਕੇ ਜਾਣਿਆ ਜਾਂਦਾ ਹੈ, ਇਹ ਤੱਤਵੇਤਿਆਂ ਦੇ ਹਿਰਦੇ ਦੇ ਵਿੱਚ ਵੱਸਦਾ ਹੈ, ਬੋਧ ਕਰਾਉਣ ਵਾਲਾ ਤੇ ਹਿਰਦੇ ਦੇ ਵਿੱਚ ਵੱਸਦਾ ਹੈ। ਬੰਦੇ ਦੇ ਅੰਦਰ ਬੋਧ ਉਹੀ ਦਿੰਦਾ ਹੈ, ਬੋਧ ਅਤੇ ਬੋਧਕ ਦਾ ਆਪਸ ਦੇ ਵਿੱਚ ਸੰਬੰਧ ਹੈ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਇਹ ਤਾਂ ਕਹਿ ਦਿੱਤਾ
कि ये चीज फलानी है इस तरह बहुत जिम्मे दिता अपने पहला भी प्रमाण सवेर की कथा च दिता सी भी उत्थे बड़ा सोना लग्या होया बड़ा पानी चारे पासे जल है तो उत्थे बड़ा सोना इस तरह हुंदा परकर्मा बड़ी वड्डी है ये तो हैगा ज्ञान पर यह तो दसो भी वह थां कहड़ी है कहंदे वह श्री हरिमंदर साहब की गल करदे अच्छा अच्छा ये बोध अते बोधक दो हो गए तो इस प्रकार वह अकाल पुरख आप ही बोध रूप है आप ही बोधक रूप है ज्ञान भी अंदरों बाहरों भी ज्ञान उही दिंदा ते अंदरों भी उही जना दिंदा है दोते पदार्थ गुरु।